हेलो गाइस वेलकम बैक टू अवर चैनल आइल्स के टीवी। तो आज ਆਪਾਂ ਲੈ ਕੇ ਆਏ ਤੁਹਾਡੇ ਲਈ ਸੈਂਟੈਂਸ ਸਟਰਕਚਰਸ ਬੈਂਡ 8 ਵਾਲੇ। ਤੇ ਬੇਸਿਕਲੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਆਪਾਂ ਜੀਆਰਏ ਤੇ ਕਿਵੇਂ ਫੋਕਸ ਕਰਨਾ ਕਿ ਆਪਣੇ ਅੱਛੇ ਬੈਂਡ ਸਕੋਰ ਆ ਜਾਣ ਰਾਈਟਿੰਗ ਦੇ ਵਿੱਚੋਂ ਸਪੈਸ਼ਲੀ ਇਨ ਟਾਸਕ 2 ਐਂਡ ਟਾਸਕ 1 ਦੀ ਥੋੜੀ ਗੱਲ ਕਰਾਂਗੇ। ਐਕੈਡੈਮਿਕ ਐਂਡ ਜੀਟੀ ਦੋਨਾਂ ਵਾਸਤੇ ਇਹ ਵੀਡੀਓ ਬੈਨੀਫੀਸ਼ੀਅਲ ਹੋਣ ਵਾਲੀ ਹੈ। ਓਕੇ, ਤਾਂ ਆਪਾਂ ਬੇਸਿਕਲੀ ਕੰਪਾਊਂਡ ਐਂਡ ਕੰਪਲੈਕਸ ਸੈਂਟੈਂਸ ਡਿਸਕਸ ਕਰਾਂਗੇ। ਓਕੇ, ਨਾਓ ਵਿਦਆਊਟ ਵੇਸਟਿੰਗ ਐਨੀ ਟਾਈਮ ਲੈਟਸ ਸਟਾਰਟ ਦਿਸ ਵੀਡੀਓ। ਬੇਸਿਕਲੀ ਇੰਗਲਿਸ਼ ਗ੍ਰਾਮਰ ਦੇ ਵਿੱਚ ਬਹੁਤ ਸਾਰੇ ਸਬੋਰਡੀਨੇਟ ਕੰਜੰਕਸ਼ਨਸ ਹੁੰਦੀਆਂ ਹੈਗੀਆਂ ਐਂਡ ਰਿਲੇਟਿਵ ਕਲੌਜ਼ ਹੁੰਦੇ ਹੈਗੇ, ਜਿਵੇਂ ਕਿ even though, even if, before, because, as, although, after, whereas, whether, then, so that, since, in order that, once, rather than, provided that, though, unless, until, when, whereas, wherever, and why। ਬੇਸਿਕਲੀ ਇਹ ਹੈਗਾ। ਇਸ ਵੀਡੀਓ 'ਚ ਮੈਂ ਬੇਸਿਕਲੀ ਤੁਹਾਡੇ ਕੋਲ 10 ਜਿਹੜੇ ਮੇਨ ਸੈਂਟੈਂਸ ਸਟਰਕਚਰਸ ਆਪਾਂ ਯੂਜ਼ ਕਰ ਸਕਦੇ ਹਾਂ ਉਹਦੀ ਗੱਲ ਕਰਾਂਗੇ। ਨੈਕਸਟ ਵੀਡੀਓ ਦੇ ਵਿੱਚ ਮੈਂ ਹੋਰ ਨੈਕਸਟ ਲੈ ਕੇ ਆਊਂਗਾ ਤਾਂ ਆਪਾਂ ਇਹਨਾਂ ਨੂੰ ਪਾਰਟ ਦੇ ਡਿਵਾਈਡ ਕਰਾਂਗੇ। ਜੇ ਕਿਸੇ ਨੇ ਡਿਟੇਲ ਵੀਡੀਓ ਦੇਖਣੀ ਹੋਵੇ ਉਸ ਦਾ ਲਿੰਕ ਆਪਣੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਜਾਵੇਗਾ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ। ਸੈਂਟੈਂਸ ਸਟਰਕਚਰ ਦੀ ਉਹਦੇ ਵਿੱਚ ਸੀਰੀਜ਼ ਬਣੀ ਹੋਈ ਹੈ, ਪਲੇਲਿਸਟ ਹੈ, ਤੇ ਤੁਸੀਂ ਮੇਰੇ ਚੈਨਲ ਜਾ ਕੇ ਚੈੱਕ ਵੀ ਕਰ ਸਕਦੇ ਹੋ। ਓਕੇ ਜੀ, ਤਾਂ ਫਰਸਟ ਆਪਣੇ ਕੋਲ ਆ ਜਾਂਦਾ ਜੀ although ਤੇ even though, ਜਿਹਦਾ ਮਤਲਬ ਹੁੰਦਾ ਹੈ ਭਾਵੇਂ ਕਿ। ਓਕੇ ਜੀ, ਫॉर एग्जांपल, although some young people consider traveling as the best way to turn into a mature person, ਪਰ ਆਪਾਂ ਇੱਥੇ ਕੋਮਾ ਯੂਜ਼ ਕਰਦੇ ਹਾਂ ਬਟ ਆਪਾਂ ਸਪੀਕਿੰਗ ਵੇਲੇ ਇਹਨੂੰ ਬਟ ਯੂਜ਼ ਕਰ ਲੈਂਦੇ ਹਾਂ। I prefer going abroad to study for a tertiary level to broaden my experience, which can help me be fully developed in my mind। ਕਹਿੰਦੇ ਭਾਵੇਂ ਕਿ ਕੁਝ ਯੰਗ ਪੀਪਲ ਟਰੈਵਲਿੰਗ ਕਰਦੇ ਆ ਕਿ ਬੈਸਟ ਵੇ ਹੈਗਾ ਟੂ ਟਰਨ ਇਨਟੂ ਮੈਚੁਰ ਪਰਸਨ, ਪਰ ਮੈਂ ਪ੍ਰੈਫਰ ਕਰਦਾ ਹੈਗਾ ਟਰਸ਼ਰੀ ਲੈਵਲ ਵਾਸਤੇ, ਜਿਹੜਾ ਕਿ ਇੱਕ ਮੇਰੇ ਮਾਈਂਡ ਵਾਸਤੇ ਫੁੱਲੀ ਡਿਵੈਲਪ ਮਾਈਂਡ ਵਾਸਤੇ ਐਕਸਪੀਰੀਅੰਸ ਮੇਰਾ ਵਧੀਆ ਰਹੂਗਾ। ਓਕੇ ਜੀ, ਇਹਨੂੰ ਹੀ ਹੁਣ ਆਪਾਂ ਆਲਦੋ ਨੂੰ ਇੱਕ ਇਹ ਚੀਜ਼ ਨਾਲ ਯੂਜ਼ ਕਰ ਸਕਦੇ ਸੀਗੇ। ਇੱਕ ਆਲਦੋ ਆਪਾਂ ਕੰਟਰਾਸਟ ਵਾਸਤੇ ਵੀ ਯੂਜ਼ ਕਰ ਸਕਦੇ ਹੈਗੇ ਆ ਕਿ ਆਲਦੋ ਕਿ ਕੁਝ ਲੋਕ ਇਹ ਸੋਚਦੇ ਹੈਗੇ ਨੇ ਡਿਸਕਸ ਬੋਥ ਦਾ ਵਿਊ ਚਾਹੀਦਾ, ਪਰ ਜਗ੍ਹਾ ਹੈਗਾ ਅਦਰ ਪੀਪਲ ਇਹ ਚੂਜ਼ ਜਾਂਦੇ ਹੈਗੇ ਆ। ਓਕੇ, ਡਿਸਕਸ ਬੋਥ ਵਿਊਜ਼ ਆਪਾਂ ਟਾਸਕ 2 ਦੇ ਵਿੱਚ ਇਹ ਵੀ ਲਿਖ ਸਕਦੇ ਹੈਗੇ ਸਮ ਪੀਪਲ ਕੰਸੀਡਰ ਟਰੈਵਲਿੰਗ ਐਜ਼ ਅ ਬੈਸਟ ਵੇ ਟੂ ਟਰਨ ਇਨਟੂ ਅ ਮੈਚੁਰ ਪਰਸਨ, ਸੈਮੀਕੋਲਨ ਪਾ ਕੇ ਹਾਊਐਵਰ ਪਾ ਕੇ ਕੋਮਾ, ਆਈ ਪ੍ਰੈਫਰ, ਪਰ ਯਾਨੀ ਕਿ ਉਹਦੇ ਆਪਾਂ ਓਪੋਜ਼ਿਟ ਸਾਈਡ ਤੇ ਗੱਲ ਕਰ ਸਕਦੇ ਹੈਗੇ ਆ। ਭਾਵੇਂ ਕਿ ਯਾਨੀ ਕਿ ਕਰਤਾ ਆਪਾਂ ਤੇ ਓਪੋਜ਼ਿਟ ਦੀ ਗੱਲ ਹੀ ਕਰ ਰਹੇ ਹਾਂ ਨਾ। I prefer going abroad to study for a tertiary level to broaden my experience, which can help me be fully developed in mind। Okay, ਇਸ ਤੋਂ ਬਾਅਦ ਆਪਾਂ ਨੈਕਸਟ ਸੈਂਟੈਂਸ ਸਟਰਕਚਰ ਦੇਖ ਰਹੇ ਹਾਂ ਜੀ। ਸੈਕਿੰਡ ਹੈਗਾ ਜੀ while, whereas and was list। while, whereas, was list, ਜਿਹਦਾ ਮਤਲਬ ਹੁੰਦਾ ਜਦ ਕਿ ਪੰਜਾਬੀ ਜਿਵੇਂ ਆਪਾਂ ਕਹਿੰਦੇ ਹੈਗੇ ਆ। ਜਿਵੇਂ ਕਹਿੰਦਾ ਸਾਰੇ ਸਕੂਲ ਦੇ ਵਿੱਚ ਉਹਦੀ ਫਸਟ ਪੋਜੀਸ਼ਨ ਸੀ, ਪਰ ਜਦ ਕਿ ਜਿਹੜੇ ਬੈਕ ਬੈਂਚਰਸ ਉਹ ਲਾਸਟ ਤੇ ਹੀ ਰਹਿ ਗਏ। ਠੀਕ ਹੈ, ਜਿਵੇਂ ਆਪਣੇ ਕੋਲ ਟਾਸਕ 1 ਦੇ ਵਿੱਚ ਕੀ ਹੁੰਦਾ ਜੀ, ਬੇਸਿਕਲੀ ਇੱਕ ਵੈਲਿਊਜ਼ ਦਿੱਤੀਆਂ ਹੁੰਦੀਆਂ ਹੈਗੀਆਂ 12 ਜਾਂ 28 ਦੇ ਵਿੱਚ, ਜਿਵੇਂ 20% 30% ਯਾਨੀ ਕਿ ਜਿਹੜੀ ਕੰਟਰੀ ਦੀ ਗਰੋਥ ਹੋ ਰਹੀ ਹੈ। ਓਕੇ, ਤਾਂ ਉਵੇਂ ਆਪਾਂ ਇੱਕ ਐਗਜ਼ਾਮਪਲ ਲੈ ਸਕਦੇ ਹੈਗੇ ਵਾਈਲ, ਜਦ ਕਿ ਕਹਿੰਦੇ ਦਾ ਫਿਗਰ ਫॉर ਫੈਕਟਰੀਜ਼ ਇਨ ਜਾਪਾਨ ਵੈਂਟ ਅਪ ਡਰਾਮੈਟਿਕਲੀ ਟੂ 120,000 ਇਨ 2010, ਪਰ ਜਗ੍ਹਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਆਪਾਂ ਕੋਮਾ ਲਾਣੇ ਹੈਗੇ ਆ। ਦ ਕੁਆਂਟੀਟੀ in Korea plumbed to 12,000 at the same time। ਓਕੇ ਜੀ, ਕਹਿੰਦੇ ਜਦ ਕਿ ਜਿਹੜੀ ਫਿਗਰ ਸੀਗੀ ਡਰਾਮੈਟਿਕਲੀ ਵੈਂਟ ਅਪ ਗਈ ਸੀਗੀ 120,000 in 2010, ਪਰ ਜਿਹੜੀ ਕੁਆਂਟੀਟੀ ਜਿਹੜੀ ਕੋਰੀਆ ਦੇ ਵਿੱਚ ਸੀਗੀ ਡਾਊਨ ਚੱਲ ਗਈ ਸੀਗੀ 12,000 ਐਟ ਦਾ ਸੇਮ ਟਾਈਮ। ਹੁਣ ਇਹੀ ਵਾਈਲ ਨੂੰ ਆਪਾਂ ਸੈਂਟਰ ਦੇ ਵਿੱਚ ਵੀ ਯੂਜ਼ ਕਰ ਸਕਦੇ ਸੀਗੇ। The figure for factories in Japan went up dramatically to 120,000 in 2010, while the quantity in Korea plumbed to 12,000 at the same time। ਓਕੇ, ਇਹ ਤਾਂ ਹੋ ਗਿਆ ਆਪਣੇ ਕੋਲ ਟਾਸਕ 1 ਦੀ ਐਗਜ਼ਾਮਪਲ। ਜੇਕਰ ਆਪਾਂ ਟਾਸਕ 2 ਦੀ ਮੈਂ ਗੱਲ ਕਰਾਂ, while some people argue that it is necessary to meet our ever increasing energy demand, ਪਰ ਆਪਾਂ ਫਿਰ ਇੱਥੇ ਕੋਮਾ ਲਗਾਵਾਂਗੇ। I would side with those who contended that the potential environment damage to local communities outweigh any economic growth। ਕਹਿੰਦੇ ਕੁਝ ਲੋਕ, ਜਦ ਕਿ ਕਹਿੰਦੇ ਕੁਝ ਲੋਕ ਇਹ ਸੋਚਦੇ ਹੈਗਾ ਕਿ ਨੈਸੈਸਰੀ ਹੈਗਾ ਟੂ એનર્ਜੀ ਡਿਮਾਂਡ ਨੂੰ ਮੀਟ ਕਰਨ ਵਾਸਤੇ, ਪਰ ਮੈਂ ਇਹ ਸੋਚਦਾ ਹੈਗਾ ਜਾਂ ਮੈਂ ਉਹਨਾਂ ਦੀ ਸਾਈਡ ਦੇ ਵਿੱਚ ਆ ਉਹਨਾਂ ਲੋਕਾਂ ਨਾਲ ਹੈਗਾ ਜਿਹੜਾ ਪੋਟੈਂਸ਼ੀਅਲ ਇਨਵਾਇਰਮੈਂਟਲ ਹੈਗਾ ਲੋਕਾਂ ਦੀ ਲੋਕਲ ਕਮਿਊਨਿਟੀਜ਼ ਕਰਕੇ ਹੁੰਦਾ ਹੈਗਾ, ਆਊਟਵੇ ਕਰਦਾ ਜ਼ਿਆਦਾ ਕਿ ਇਹਨਾਂ ਦੇ ਇਕਨੋਮਿਕ ਬੈਨੀਫਿਟਸ ਨਾਲ। ਓਕੇ,
ਹੁਣ ਸੇਮ ਆਪਾਂ ਵਾਈਲ ਨੂੰ ਆਪਾਂ ਸੈਂਟਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੈਗੇ ਆ ਜੀ। ਇਹ ਆਪਾਂ ਟਾਸਕ ਟੂ ਡਿਸਕਸ ਬੋਥ ਵੀ ਵਿੱਚ ਬਹੁਤ ਚੰਗੀ ਤਰ੍ਹਾਂ ਯੂਜ਼ ਕਰ ਸਕਦੇ ਹਾਂ ਇਹ ਚੀਜ਼। ਓਕੇ, ਨੈਕਸਟ ਆਪਾਂ ਚੱਲਦੇ ਹੈਗੇ ਜੀ ਥਰਡ ਸੈਂਟੈਂਸ, ਦੈਟ ਇਜ਼ ਦਾ ਇਫ। ਦੇਖੋ ਇਫ ਦੇ ਜਿਹੜਾ ਹੁੰਦਾ ਮੇਨਲੀ ਆਪਾਂ ਕੀ ਕਰਦੇ ਹੈਗੇ ਜੀ, ਕੰਡੀਸ਼ਨਲ ਸੈਂਟੈਂਸ ਵਾਸਤੇ ਯੂਜ਼ ਕਰਦੇ ਆ। ਤੇ ਕੰਡੀਸ਼ਨਲ ਸੈਂਟੈਂਸ ਆਪਣੇ ਕੋਲ ਬੇਸਿਕਲੀ 4 ਤਰੀਕੇ ਦੇ ਹੁੰਦੇ ਆ ਜੀ, ਜ਼ੀਰੋ ਕੰਡੀਸ਼ਨਲ, ਫਰਸਟ ਕੰਡੀਸ਼ਨਲ, ਸੈਕੰਡ ਕੰਡੀਸ਼ਨਲ ਐਂਡ ਦਾ ਥਰਡ ਕੰਡੀਸ਼ਨਲ। ਜੇਕਰ ਆਪਾਂ ਰੂਲਸ ਯਾਦ ਕਰਨ ਲੱਗ ਜਾਈਏ ਤਾਂ ਆਪਾਂ ਕਵਾਂਗੇ ਬਹੁਤ ਟਾਈਮ ਲੱਗ ਜਾਏਗਾ। ਤਾਂ ਬੇਸਿਕਲੀ ਆਪਾਂ ਇੱਕ ਮੋਟਾ ਜਿਹਾ ਰੂਲ ਯਾਦ ਰੱਖਣਾ ਹੈ ਜੀ ਫਰਸਟ ਕੰਡੀਸ਼ਨਲ ਦਾ, ਪ੍ਰੈਜ਼ੈਂਟ ਸੈਂਟੈਂਸ comma future sentence. For example, if rich countries provide more financial aid to the poor countries, it will close the gap between the rich and the poor. ਕਹਿੰਦੇ ਜੇਕਰ ਅਮੀਰ ਲੋਕ ਜਿਹੜੇ ਅਮੀਰ ਕੰਟਰੀਆਂ ਹੈਗੀਆਂ ਜੇ ਕਹਿੰਦੇ ਜ਼ਿਆਦਾ ਸਹਾਇਤਾ ਕਰਦੀ ਹੈ ਫਾਈਨੈਂਸ਼ੀਅਲ ਤੌਰ ਤੇ ਪੂਅਰ ਕੰਟਰੀਜ਼, ਤਾਂ ਇਹਦੇ ਵਿੱਚ ਕਹਿੰਦੇ ਗੈਪ ਜਿਹੜਾ ਕਲੀਅਰ ਹੋ ਜਾਊਗਾ ਰਿਚ ਐਂਡ ਦਾ ਪੂਅਰ ਲੋਕਾਂ ਦੇ ਵਿਚਾਲੇ। ਠੀਕ ਹੈ ਜੀ, ਪਹਿਲਾਂ ਮੈਂ ਪ੍ਰੈਜ਼ੈਂਟ ਸੈਂਟੈਂਸ ਯੂਜ਼ ਕੀਤਾ ਤੇ ਉਸ ਤੋਂ ਬਾਅਦ ਕੀ ਆਪਾਂ ਕੌਮਾ ਤੋਂ ਬਾਅਦ ਕੀ ਕਰਨਾ ਹੈਗਾ, ਫਿਊਚਰ ਸੈਂਟੈਂਸ ਯੂਜ਼ ਕਰਨਾ। ਮੈਂ ਕਦੇ ਵੀ ਇਨਫਿਨਿਟਿਵਸ ਵਰਡਸ ਦੇ ਵਿੱਚ ਆਪਾਂ ਕੰਫਿਊਜ਼ ਨਹੀਂ ਹੋਣਾ, ਆਪਾਂ ਸਿੰਪਲ ਸੈਂਟੈਂਸ ਸਟਰਕਚਰ ਦਾ ਯੂਜ਼ ਕਰਨਾ ਹੈਗਾ। ਓਕੇ, ਨੈਕਸਟ ਆ ਜਾਂਦਾ ਹੈਗਾ ਵਿਚ ਇਜ਼ ਵਾਈ। ਠੀਕ ਹੈ, ਇਹਨੂੰ ਪਹਿਲਾਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਸਮਝਾਂਗੇ। ਪਹਿਲਾਂ ਕੀ ਕਹਿਣਾ ਚਾਹੁੰਦੇ ਹੈਗੇ ਜੀ, ਮੈਨੀ ਪੀਪਲ ਫੇਲ ਟੂ ਰੀਸਾਈਕਲ देयर ਪਲਾਸਟਿਕ। ਕਹਿੰਦੇ ਬਹੁਤ ਸਾਰੇ ਲੋਕੀ ਜਿਹੜੇ ਹੈਗੇ ਆ ਫੇਲ ਹੋ ਜਾਂਦੇ ਹੈਗੇ ਪਲਾਸਟਿਕ ਨੂੰ ਰੀਸਾਈਕਲ ਕਰਨ ਦੇ ਵਿੱਚ, ਜਿਸ ਕਰਕੇ ਆਪਾਂ ਕਹਿੰਦੇ ਇਹਦੇ ਕਰਕੇ ਇਹ ਚੀਜ਼ ਹੋਈ। ਠੀਕ ਹੈ, which is why the government should offer an incentives to encourage people। ਤਾਂ ਕਹਿੰਦੇ ਲੋਕ ਯਾਨੀ ਸਰਕਾਰ ਨੂੰ ਬੜਾਵਾ ਦੇਣਾ ਚਾਹੀਦਾ ਹੈਗਾ, ਇਨਕਰੇਜ ਕਰੇ, ਇਨਸੈਂਟਿਵਸ ਦੇਵੇ ਕਿ ਇਨਕਰੇਜ ਕਰੇ ਪੀਪਲ ਨੂੰ, ਲੋਕਾਂ ਨੂੰ ਬੜਾਵਾ ਦੇਣਾ ਚਾਹੀਦਾ ਹੈਗਾ। ਫੋਰ ਐਗਜ਼ਾਮਪਲ ਕਿਵੇਂ ਦੇ ਸਕਦੀ ਹੈਗੀ ਆ, ਕੋਈ ਆਪਾਂ ਕਹਦੇ ਕੋਈ ਮੈਰਾਥਨ ਲਗਾ ਕੇ ਜਾਂ ਕੋਈ ਅਵੇਅਰਨੈਸ ਨੂੰ ਕ੍ਰੀਏਟ ਕਰਕੇ। ਓਕੇ, ਤਾਂ ਇਹਦੇ ਵਿੱਚ ਆਪਾਂ ਸੈਂਟੈਂਸ ਆਪਾਂ ਯੂਜ਼ ਕਰ ਸਕਦੇ ਹਾਂ। ਤੁਸੀਂ ਇੱਕ ਵਾਰੀ ਪਲੀਜ਼ ਮੇਰੀ ਸਾਰੀ ਵੀਡੀਓ ਦੇਖਣੀ ਹੈ, ਉਸ ਤੋਂ ਬਾਅਦ ਹਰੇਕ ਟਾਈਪ ਦਾ ਇੱਕ ਇੱਕ ਸੈਂਟੈਂਸ ਤੁਸੀਂ ਕਮੈਂਟ ਬਾਕਸ ਦੇ ਵਿੱਚ ਟਾਈਪ ਕਰਨਾ ਐਂਡ ਡੇਲੀ ਬੇਸਿਸ ਤੇ ਪ੍ਰੈਕਟਿਸ ਕਰੋਗੇ, ਤੁਸੀਂ ਉਮੀਦ ਕਰਦਾ ਤੁਹਾਨੂੰ ਵਧੀਆ ਬੈਂਡ ਸਕੋਰ ਆ ਜਾਣ। ਓਕੇ, ਨੈਕਸਟ ਹੈ ਓਇੰਗ ਟੂ ਜਾਂ ਡਿਊ ਟੂ। ਬੇਸਿਕਲੀ ਆਪਾਂ ਓਇੰਗ ਟੂ ਤੋਂ ਇੰਟਰੋਡਕਸ਼ਨ ਸਟਾਰਟ ਕਰ ਸਕਦੇ ਹੈਗੇ ਆ, ਇਸ ਕਰਕੇ owing to a better standard of living now everyone enjoy a longer lifespan। ਕਹਿੰਦੇ ਬੈਟਰ ਲਾਈਫ ਸਟੈਂਡਰਡ ਹੋਣ ਕਰਕੇ ਲੋਕੀ ਜਿਹੜੇ ਹੈਗੇ ਜ਼ਿਆਦਾ ਟਾਈਮ ਜਿੰਦਾ ਰਹਿ ਸਕਦੇ ਹੈਗੇ। ਓਕੇ, ਓਨ ਟੂ ਜਿਸ ਕਰਕੇ। ਠੀਕ ਹੈ ਜੀ, ਨੈਕਸਟ ਆਪਣੇ ਕੋਲ ਹੁੰਦਾ ਇਨ ਆਰਡਰ ਟੂ, ਸੋ ਐਸ ਟੂ। ਇਨ ਆਰਡਰ ਟੂ ਤਾਂ ਆਪਾਂ ਬਹੁਤ ਸਾਰੇ ਜਾਣਿਆਂ ਨੇ ਸੁਣਿਆ ਹੋਊਗਾ, ਬਟ ਸੋ ਐਸ ਟੂ ਤੁਹਾਡੇ ਵਾਸਤੇ ਨਵਾਂ ਹੋ ਸਕਦਾ ਹੈ। ਓਕੇ, ਤਾਂ ਬਟ ਮਤਲਬ ਦੋਨਾਂ ਸੇਮ ਹੈ, ਇਸ ਲਈ ਜਾਂ ਆਪਾਂ ਕਹਿੰਦੇ ਆ ਇਹਦੇ ਲਈ। ਓਕੇ, ਥਰੂ ਆਊਟ ਦਾ ਹਿਸਟਰੀ ਹਿਊਮਨ ਹੈਵ ਕਿਲਡ ਐਨੀਮਲ ਇਨ ਆਰਡਰ ਟੂ ਸਰਵਾਈਵ। ਕੈਨ ਥਰੂ ਆਊਟ ਦਾ ਹਿਸਟਰੀ ਹਿਊਮਨ ਹੈਵ ਕਿਲਡ ਐਨੀਮਲ ਇਨ ਆਰਡਰ ਟੂ ਸਰਵਾਈਵਲ ਵਾਸਤੇ ਇਹਨਾਂ ਨੇ ਐਨੀਮਲਸ ਨੂੰ ਕਿਲ ਕੀਤਾ ਹੈਗਾ। ਹੁਣ ਸੇਮ ਸੈਂਟੈਂਸ ਆਪਾਂ ਸੋ ਐਸ ਟੂ ਨਾਲ ਵੀ ਲਿਖ ਸਕਦੇ ਹੈਗੇ ਆ, ਥਰੂ ਆਊਟ ਦਾ ਹਿਸਟਰੀ ਹਿਊਮਨ ਹੈਵ ਕਿਲਡ ਐਨੀਮਲ ਇਨ ਆਰਡਰ ਟੂ ਸਰਵਾਈਵ। ਠੀਕ ਹੈ, ਹੁਣ ਇਹਨੂੰ ਮੈਂ ਇਨ ਆਰਡਰ ਟੂ ਨੂੰ ਆਪਾਂ ਅੱਗੇ ਵੀ ਯੂਜ਼ ਕਰ ਸਕਦੇ ਹਾਂ ਜੀ, ਥਰੂ ਆਊਟ ਦਾ ਹਿਸਟਰੀ। ਓਕੇ, ਇਨ ਆਰਡਰ ਟੂ ਸਰਵਾਈਵ ਹਿਊਮਨ ਹੈਵ ਕਿਲਡ ਐਨੀਮਲਸ। ਠੀਕ ਹੈ ਜੀ, ਧਿਆਨ ਨਾਲ ਸੈਂਟੈਂਸ ਨੂੰ ਸੱਚਸ ਨੂੰ ਦੇਖਿਓ ਤੇ ਫਿਰ ਆਦੇ ਨਾਲ ਲਿਖ ਕੇ ਦੇਖਿਓ ਐਂਡ ਕਮੈਂਟ ਬਾਕਸ ਵਿੱਚ ਜ਼ਰੂਰ ਟਾਈਪ ਕਰਿਓ। ਨੈਕਸਟ ਹੈ ਨਾ ਨਾਟ ਓਨਲੀ ਬਟ ਆਲਸੋ। ਇਹ ਵੀ ਨਹੀਂ ਜਦਕਿ ਆ ਵੀ। ਓਕੇ, historical buildings are important not only as a tourist attraction but also as a symbol of national pride। ਕਹਿੰਦੇ ਜਿਹੜੇ ਇਤਿਹਾਸਿਕ ਬਿਲਡਿੰਗਸ ਹੈਗੀਆਂ ਇਕੱਲੇ ਇੰਪੋਰਟੈਂਟ ਇਸ ਲਈ ਨਹੀਂ ਕਿ ਟੂਰਿਸਟ ਅਟਰੈਕਸ਼ਨ ਵਾਸਤੇ, ਠੀਕ ਹੈ, ਬਟ ਇੱਕ ਅਦਰ ਨੇਸ਼ਨ ਨੂੰ ਵੀ ਉਹ ਪ੍ਰਾਈਡ ਮੂਵਮੈਂਟ ਦਿਵਾਉਂਦੀਆਂ ਹੈਗੀਆਂ। ਓਕੇ, ਇਹ ਵੀ ਆਪਾਂ ਬੇਸਿਕ ਯੂਜ਼ ਕਰ ਦਾਂਗੇ ਜਿਵੇਂ ਰੀਜ਼ਨ ਐਂਡ ਇਫੈਕਟ ਦੇ ਵਿੱਚ ਆਉਂਦਾ ਹੈ ਕਿ ਦਿਸ ਐਸਰ ਵਿਲ ਨਾਟ ਪ੍ਰੋਵਾਈਡ ਓਨਲੀ ਦਾ ਰੀਜ਼ਨ ਬਟ ਆਲਸੋ ਪ੍ਰੋਵਾਈਡ ਦਾ ਸੋਲੂਸ਼ਨ ਟੂ ਮਿਟੀਗੇਟ दैट प्रॉब्लम। ਓਕੇ, ਨੈਕਸਟ ਆਪਣੇ ਕੋਲ ਆ ਜਾਂਦਾ ਹੈ 8 ਨੰਬਰ, ਦਿਸ ਇਜ਼ ਰਿਗਾਰਡਲੈਸ ਆਫ। ਰਿਗਾਰਡਲੈਸ ਆਫ ਨੂੰ ਆਪਾਂ ਐਗਜ਼ਾਮਪਲ ਤੋਂ ਸਮਝਾਂਗੇ, ਬਾਅਦ ਚ ਦਾ ਮਤਲਬ ਕੱਢਦੇ ਕੀ ਮਤਲਬ ਹੈਗਾ। ਐਵਰੀਵਨ ਇਨ ਸੋਸਾਇਟੀ, ਹਰ ਲੋਕ ਇਨ ਸੋਸਾਇਟੀ ਦੇ ਵਿੱਚ, ਰਿਗਾਰਡਲੈਸ ਆਫ ਜੈਂਡਰ, ਜੇ ਆਪਾਂ ਜੈਂਡਰ ਦੀ ਪਰਵਾਹ ਕੀਤੇ ਬਿਨਾ, ਇੱਥੇ ਰਿਗਾਰਡਲੈਸ ਆਫ ਦਾ ਮਤਲਬ ਕੀਤਾ ਹੋਇਆ ਕਿਸੇ ਦੀ ਪਰਵਾਹ ਕੀਤੇ ਬਿਨਾ, should have the right to live without the fear of violence or abuse। ਕਹਿੰਦੇ ਹਰੇਕ ਨੂੰ ਦਾ ਰਾਈਟ ਹੈਗਾ live without the violence or fear of violence or abuse ਦਾ। ਠੀਕ ਹੈ, ਨੈਕਸਟ ਸੈਂਟੈਂਸ ਸੱਚ ਹੈਗਾ ਜੀ instead of। ਠੀਕ ਹੈ, ਇਹ ਆਪਾਂ ਸਿੰਪਲੀ ਯੂਜ਼ ਕਰ ਸਕਦੇ ਹਾਂ more people should take public transport instead of driving to work।
instead of ਜਾਂ ਆਪਾਂ ਇਹ ਵੀ ਸਕਦੇ driving to work, then instead of using their private vehicles. Okay, more people should take public transport instead of driving to work. ਉਸ ਦੀ ਬਜਾਏ ਜਾਂ ਬਾਵਜੂਦ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਪੰਜਾਬੀ ਦੇ ਵਿੱਚ। ਲਾਸਟ ਸੈਂਟੈਂਸ ਥੋੜਾ ਜਿਹਾ ਕੰਪਲਿਕੇਟ ਹੋ ਸਕਦਾ ਹੈ ਜੇ ਤੁਸੀਂ ਨਿਊ ਹੋ, ਬਟ ਜੇ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਡੈਫੀਨਿਟਲੀ ਤੁਹਾਨੂੰ ਇਹ ਵੀ ਆ ਜਾਏਗਾ। ਓਕੇ, ਲਾਸਟ ਸੈਂਟੈਂਸ ਆਪਾਂ ਗੱਲ ਕਰਦੇ ਹਾਂ। ਓਕੇ ਓਕੇ ਜੀ, ਤਾਂ ਬੇਸਿਕਲੀ ਆਪਾਂ ਐਗਜ਼ਾਮਪਲ ਦੇਣ ਵਾਸਤੇ ਯੂਜ਼ ਕਰ ਸਕਦੇ ਹੈਗੇ ਆ, ਜਾਂ ਕੋਈ ਵੀ ਆਪਾਂ ਇੰਟਰੋਡਕਸ਼ਨ ਦੇਣੀ ਆ ਉਸ ਚੀਜ਼ ਵਾਸਤੇ ਵੀ ਆਪਾਂ ਦੱਸ ਸਕਦੇ ਹੈਗੇ ਆ। ਆਪਾਂ ਸਿੰਪਲ ਇੱਕ ਸੈਂਟੈਂਸ ਲਿਖਦੇ ਜਿਹੜਾ ਤੁਸੀਂ ਬੱਚੇ ਉਹ ਨਾਰਮਲੀ 6 5.5 ਬੈਂਡ ਦੇ ਵਿੱਚ ਲਿਖ ਦਿੰਦੇ ਹੈਗੇ ਆ। Children are watching for longer hours. Sorry, children are watching TV for longer hours. TV for children are watching TV for longer hours, due to which they have concentration problem. ਜਿਹਦੇ ਕਰਕੇ ਉਹਨਾਂ ਨੂੰ concentration ਕਰਨ ਵਿੱਚ problem ਆਉਂਦੀ ਹੈ। ਠੀਕ ਹੈ, ਹੁਣ ਕੰਪਾਊਂਡ ਸੈਂਟੈਂਸ ਵਿੱਚ ਆਪਣੇ ਕੋਲ ਤਿੰਨ ਚੀਜ਼ਾਂ ਹੁੰਦੀਆਂ ਜੀ, who, which and that। who ਆਪਾਂ ਮੋਸਟਲੀ ਪਰਸਨਸ ਵਾਸਤੇ ਯੂਜ਼ ਕਰ ਲੈਂਦੇ ਹੈਗੇ ਆ, ਐਂਡ which and that ਨॉन ਲਿਵਿੰਗ ਚੀਜ਼ਾਂ ਵਾਸਤੇ ਆਪਾਂ ਯੂਜ਼ ਕਰਦੇ ਹਾਂ। ਓਕੇ, ਇਹ ਸੈਂਟੈਂਸ ਦੀ ਕੀ ਹੈਗਾ, ਆਪਾਂ A B C ਤਿੰਨ ਪਾਰਟ ਦੇ ਡਿਵਾਈਡ ਕਰਾਂਗੇ। A ਦਾ ਲਿੰਕ B ਨਾਲ ਵੀ ਹੋਣਾ ਚਾਹੀਦਾ ਹੈਗਾ, A ਦਾ ਲਿੰਕ C ਨਾਲ ਵੀ ਹੋਣਾ ਚਾਹੀਦਾ ਹੈ। ਸਪੋਜ਼ ਕਰੋ A ਸੈਂਟੈਂਸ ਨੂੰ ਜੇ ਮੈਂ B ਨਾਲ ਗਾਇਬ ਕਰਦਾ ਤਾਂ A ਦਾ ਲਿੰਕ C ਨਾਲ ਹੋਣਾ ਚਾਹੀਦਾ ਹੈ। ਐਗਜ਼ਾਮਪਲ ਜੋ ਆਪਾਂ ਦੇਖਦੇ ਹਾਂ, ਇਸ ਸੈਂਟੈਂਸ ਨੂੰ ਮੈਂ ਹੁਣ ਕੰਪਾਊਂਡ ਸੈਂਟੈਂਸ ਦੇ ਵਿੱਚ ਲਿਖਿਆ ਚਿਲਡਰਨ। ਚਿਲਡਰਨ ਆਪਣਾ ਕੰਪੋਨੈਂਟ ਜਿਹੜਾ ਮੇਨ ਕੰਪੋਨੈਂਟ ਹੈਗਾ ਉਹਨੂੰ ਆਪਾਂ ਸਾਈਡ ਤੇ ਲਿਖਾਂਗੇ A ਦੇ ਵਿੱਚ। who, ਚਿਲਡਰਨ ਜਿਹੜੇ ਹੈਗੇ ਲਿਵਿੰਗ ਚ ਉਹਨੂੰ ਆਪਾਂ who ਨਾਲ ਡੋਨੇਟ ਕਰਾਂਗੇ। who watch TV for a longer hour every day। ਠੀਕ ਹੈ, ਹੁਣ ਜੇ ਮੈਂ ਇਹਨੂੰ ਸਿੰਪਲ ਸੈਂਟੈਂਸ ਦੇ ਵਿੱਚ ਲਿਖਾਂ, ਚਿਲਡਰਨਸ ਆਰ ਵਾਚਿੰਗ TV for a longer hour every day, ਸੈਂਟੈਂਸ ਦਾ ਮਤਲਬ ਨਿਕਲਦਾ ਯਾਨੀ ਕਿ A ਦਾ ਲਿੰਕ B ਨਾਲ ਬਣ ਰਿਹਾ ਹੈਗਾ। ਓਕੇ, ਫਿਰ ਕੋਮਾ, children are likely to develop concentration problem, ਜਿਹਦੇ ਕਰਕੇ ਲੋਕਾਂ ਨੂੰ ਯਾਨੀ ਕਿ ਚਿਲਡਰਨਸ ਨੂੰ concentration problem ਵਿੱਚ ਆਉਂਦੀ ਹੈਗੀ ਹੈ। ਹੁਣ ਜੇ ਮੈਂ B ਸੈਂਟੈਂਸ ਨੂੰ ਗਾਇਬ ਕਰਦਾ, children are likely to develop concentration problem due to watching TV for longer hours। ਓਕੇ, ਯਾਨੀ ਕਿ ਇੱਕ ਲਿੰਕ ਬਣ ਰਿਹਾ ਹੈਗਾ। ਹੁਣ ਤੁਸੀਂ even children's ਆਰ ਦੇ ਨਾਲ ਲੱਗਿਆ ਹੋਊਗਾ ਤੁਹਾਡਾ ਸੈਂਟੈਂਸ ਗਲਤ ਨਿਕਲ ਜਾਊਗਾ। ਤੁਸੀਂ children's likely to ਨਹੀਂ ਕਹਿ ਸਕਦੇ, children's are। ਇਹ ਕਹਿੰਦੇ ਤੁੱਕ ਬਣਨੀ ਚਾਹੀਦੀ ਹੈ ਪੰਜਾਬੀ ਜਿਵੇਂ ਆਪਾਂ ਨੇ। ਨੈਕਸਟ ਆਪਾਂ which ਹੈ that ਨਾਲ ਵੀ ਬਣਾ ਸਕਦੇ ਸੀਗੇ। English, a component which is now the main global language, may cause certain minority language to disappear। ਕਹਿੰਦੇ ਜਿਹੜੀ ਇੰਗਲਿਸ਼ ਹੈਗੀ ਇੱਕ ਗਲੋਬਲ ਲੈਂਗੁਏਜ ਹੋਣ ਕਰਕੇ ਜਿਸ ਦਾ ਅਸਰ ਕੀ ਪੈ ਰਿਹਾ ਹੈਗਾ, ਮਿਨੋਰਟੀ ਲੈਂਗੁਏਜ ਜਿਹੜੇ ਛੋਟੀਆਂ ਲੈਂਗੁਏਜ ਆ ਉਹ ਡਿਸਅਪੀਅਰ ਹੋ ਰਹੀਆਂ ਹੈਗੀਆਂ। ਠੀਕ ਹੈ, ਇਹ ਸੈਂਟੈਂਸ ਅਗਰ ਤੁਸੀਂ ਯੂਜ਼ ਕਰੋਗੇ ਤੁਹਾਡਾ ਡੈਫੀਨੇਟਲੀ ਬੈਂਡ ਸਕੋਰ ਇੰਪਰੂਵ ਹੋਏਗਾ। For more updated to the IELTS and gently asked question, please subscribe my channel and stay tuned. Thank you for watching this video.